दिल्ली मोर्चे दे शहीद सुरजीत सिंह दा लहरा गागा दे पिंड लदाल विखे कल पूरे मान सम्मान नाल अंतम संस्कार कीता गया। इस मौके भारी गिणती विच इकट्ठे होए किसानां वल्लों सुरजीत सिंह अमर रहे दे आकाश गुंजाऊ नारे भी लगाए गए। उन्हां दी देह उत्ते भारतीय किसान यूनियन दा झंडा भी आगुआं वल्लों पाया गया। भारतीय किसान यूनियन एकता गुराहां दे ब्लाक प्रधान धर्मिंदर सिंह ने दस्सिया कि शहीद दे परिवार नूं 5 लाख दा चैक सरकार तों दवाया ते 5 लाख बाकी दा चैक पोक समय ते एक परिवार नूं नौकरी देण तों इलावा सारा कर्जा माफ करन दा विश्वास एसडीएम लहरा ने दिता है। मेरा नाम बहाल सिंह ढींडसा जी, भारतीय किसान यूनियन एकता गुराहां मीत प्रधान जिला संगरूर। अज असी जिहड़ा काफिला साडा 3 कानून जिहड़े खेती वास्ते बनाए ने, जिन्हों असी किसानां दे मौत दे वरंट कहने आ, उन्हां नूं रद्द कराउण वास्ते जिहड़ा काफिला गया सी उन्हां दे नाल साडा सुरजीत सिंह जिहड़ा शहीद होया, सुरजीत सिंह सैन ऑफ दलीप सिंह, वह पिंड लदाल तों है, साडे ब्लाक लहरे च पैंदा है। जदों के अज तक पंजाब दे विच्चों इस मोर्चे नूं लैके 60 तों उपर किसान विच साडियां औरतां मामा भी आउंदियां ने शहीद हो चुके ने, उन्हां दे विच्चों साडा सुरजीत सिंह है जिहड़ा वह भी उस मोर्चे दे विच 26 तरीक नूं दिल्ली गया है। उस दिल्ली दे विच लगातार रहन कारण उस नूं शरीर दी जिहड़ी इनफेक्शन हो गई, वह 28 तरीक नूं है जिहड़ा उत्थों दिल्ली तों उहनूं दवाई बूटी मुढ़ली सहायता है जिहड़ी वह जथेबंदी वल्लों दवा के उत्थों भेजा गया, वह टहाणे हस्पताल निजी हस्पताल च किसे च रख्या गया। पर वह जिहड़ी शरीर दी आपदी तांग ना चलदा होया, तकलीफ ना चलदा होया, 2 तरीक नूं रात नूं सही वह 9 बजे तकरीबन दम तोड़ गया। असीं उसकी डेड बॉडी लिया के जिहड़ा सरकारी हस्पताल मूणक है उस दे विच रखी गई, उस नूं लै के क्योंकि जिहड़ा शहीद हुंदा है असीं स जथेबंदियां वल्लों यह है भी जिहड़ा इस संघर्ष दे विच शहीद हुंदा है उस नूं 10 लाख रुपया मुआवजा, एक उस दे जी नूं जिहड़ी है नौकरी वह, ते जिहड़ा सरकार दीआं गलत नीतियां कर अज किसानी करजे दे विच डुब्बी हुई है। पहलां भी बहुत किसान जिहड़े करजे करके खुदकुशियां कर गए, वह करजा कहने भी किसानी दा वह भी माफ होना चाहिए, इसे करके असीं वह जिहड़ी लाश है मूणक रखी हुई थी उसका संस्कार अजे तक करिया नहीं थी, पर सरकार ने सानू भरोसा जिहड़ा दवाया थी SDM साहब राही, असीं उस भरोसे ते अज सानू माणयोग SDM साहब ने 5 लाख दा जिहड़ा चैक है उस परिवार नूं दिता गया है, 5 लाख रुपया जिहड़ा ਉਹ ਭੋਗਤੇ ਦੇਣ ਦਾ ਵਾਅਦਾ ਕਰਿਆ। ਇੱਕ ਪਰਿਵਾਰ ਦੇ ਮੈਂਬਰ ਨੂੰ ਜਿਹੜੀ ਨੌਕਰੀ ਹੈ ਉਹ ਵੀ ਉਹਨਾਂ ਨੇ ਯਕੀਨ ਦਿਵਾਇਆ ਸਾਨੂੰ, ਅਤੇ ਜਿਹੜਾ ਬਾਕੀ ਦਾ ਉਹਦਾ ਕਰਜ਼ ਹੈ ਉਹ ਵੀ ਜਿਵੇਂ ਪਹਿਲਾਂ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦਾ ਕਰਿਆ, ਉਹ ਵੀ ਕਹਿੰਦੇ ਕਰਜ਼ਾ ਜਿਹੜਾ ਮਾਫ਼ ਕਰ ਦਾਂਗੇ। ਪਰ ਜਿਹੜਾ ਇਹ ਸੰਘਰਸ਼ ਚੱਲ ਰਿਹਾ ਹੈ ਸਾਨੂੰ ਇਸ ਗੱਲ ਦਾ ਦੁੱਖ ਵੀ ਹੁੰਦਾ ਹੈ ਕਿਉਂਕਿ ਜਿਹੜਾ ਐਡਾ ਵੱਡਾ ਸੰਘਰਸ਼ ਚੱਲ ਰਿਹਾ ਉਸ ਦੇ ਵਿੱਚ ਅੱਜ ਤੱਕ ਸਾਰੇ ਪੰਜਾਬ ਦੇ ਵਿੱਚੋਂ 60 ਦੇ ਉੱਪਰ ਜਿਹੜੇ ਕਿਸਾਨ ਮਾਵਾਂ ਭੈਣਾਂ ਸ਼ਹੀਦ ਹੋ ਚੁੱਕੇ ਨੇ। ਪਰ ਦੂਜੇ ਪਾਸੇ ਸਾਡੇ ਹੌਂਸਲੇ ਵੀ ਨੇ ਜਿਹੜੇ ਲੀਡਰ ਸਾਡੇ ਦਿੱਲੀ ਦੇ ਵਿੱਚ ਬੈਠੇ ਨੇ ਇਸ ਸੰਘਰਸ਼ ਨੂੰ ਲੈ ਕੇ, ਕਿਉਂਕਿ ਮੋਦੀ ਸਰਕਾਰ ਨੂੰ ਸਮਝਣਾ ਚਾਹੀਦਾ ਹੈ ਕਿ ਇੱਕ ਪਾਸੇ ਵਰਦੇ ਮੀਂਹ ਦੇ ਵਿੱਚ ਵਰਦੀਆਂ ਹਨੇਰੀਆਂ ਦੇ ਵਿੱਚ ਜਿੱਥੇ ਦਿੱਲੀ ਦੇ ਵਿੱਚ ਸਾਡੇ ਜਿਹੜੇ ਕਿਸਾਨ ਆਗੂ ਡਟੇ ਹੋਏ ਨੇ ਉੱਥੇ ਬੇਸ਼ੱਕ ਇਸ ਸੰਘਰਸ਼ ਦੇ ਵਿੱਚੋਂ ਕਿਸੇ ਕਾਰਨਾਂ ਕਰਕੇ ਕੋਈ ਤਕਲੀਫ ਕਰਕੇ ਉੱਥੋਂ ਲਾਸ਼ਾਂ ਆ ਰਹੀਆਂ ਨੇ, ਪਰ ਜੇ ਲਾਸ਼ਾਂ ਆ ਰਹੀਆਂ ਨੇ ਤਾਂ ਇੱਥੇ ਦੇ ਜਿਨ੍ਹਾਂ ਦੇ ਵਾਰਸਾਂ ਦੀਆਂ ਲਾਸ਼ਾਂ ਆ ਰਹੀਆਂ ਨੇ ਉਹਨਾਂ ਵੱਲੋਂ ਨਿਰਾਸ਼ਾ ਨਹੀਂ ਮੰਨੀ ਜਾਂਦੀ, ਉਸ ਨੂੰ ਇਸ ਫਕਰ ਨਾਲ ਕਿਹਾ ਜਾਂਦਾ ਹੈ ਕਿ ਜਿਹੜਾ ਸੰਘਰਸ਼ ਹੈ ਇਹ ਜਿਹੜੇ ਸ਼ਹੀਦ ਹੋਏ ਨੇ ਇਹ ਸ਼ਹੀਦ ਹੋਇਆ ਉਹ ਪਰਿਵਾਰ ਫਖਰ ਕਰਦੇ ਨੇ। ਜਿੱਡੀ ਵੱਡੀ ਲੜਾਈ ਹੈ ਇਹ ਜਿਹੜੇ ਜਿਵੇਂ ਜ਼ਮੀਨਾਂ ਦੀ ਲੜਾਈ ਹੈ, ਜ਼ਮੀਨਾਂ ਨੂੰ ਬਚਾਉਣ ਖਾਤਰ ਸਿਰ ਲੱਗਦੇ ਹੁੰਦੇ ਨੇ, ਬੰਦਾ ਸਿੰਘ ਬਹਾਦਰ ਨੇ ਵੀ ਜਦੋਂ ਜਿਹੜੀਆਂ ਜ਼ਮੀਨਾਂ ਬਚਾਈਆਂ ਨੇ ਉਦੋਂ ਵੀ ਸਿਰ ਲੱਗੇ ਨੇ, ਸੋ ਸਾਨੂੰ ਇਹਨਾਂ ਸ਼ਹੀਦਾਂ 'ਤੇ ਮਾਣ ਹੈ ਅਤੇ ਇਹ ਜਿਹੜੇ ਸ਼ਹੀਦ ਨੇ ਇਹਨਾਂ ਦੀਆਂ ਸ਼ਹੀਦੀਆਂ ਅਜਾਈ ਨਹੀਂ ਜਾਣਗੀਆਂ, ਇਹ ਕਾਨੂੰਨ ਜ਼ਰੂਰ ਰੱਦ ਹੋਣਗੇ। ਪਿਸ਼ੌਰ ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹ ਹਾਂ। ਅਸੀਂ ਜਿਹੜਾ ਸਾਡਾ ਕਿਸਾਨ ਦਿੱਲੀ ਮੋਰਚੇ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ ਲਦਾਲ ਪਿੰਡ ਤੋਂ ਸੁਰਜੀਤ ਸਿੰਘ, ਉਸ ਦੇ ਜਾਣੀ ਅਸੀਂ ਨੇ ਸੰਸਕਾਰ ਰੋਕਿਆ ਹੋਇਆ ਸੀਗਾ, ਉਹਦੀ ਬੋਡੀ ਨੂੰ ਅਸੀਂ ਮੂਣਕ ਹੋਸਪਿਟਲ ਦੇ ਵਿੱਚ ਰੱਖਿਆ ਹੋਇਆ ਸੀ। ਪ੍ਰਸ਼ਾਸਨ ਨੂੰ ਮੰਗਾਂ ਲਈ ਅਸੀਂ ਅਪੀਲ ਕੀਤੀ ਹੋਈ ਸੀ, ਅੱਜ ਪ੍ਰਸ਼ਾਸਨ ਨੇ ਸਾਨੂੰ 5 ਲੱਖ ਦਾ ਚੈੱਕ ਦਿੱਤਾ ਅਤੇ ਉਹਦੇ ਕਰਜ਼ਾ ਮਾਫ਼ੀ ਦੀ ਪ੍ਰਪੋਜ਼ਲ ਬਣਾ ਤੀ, 1 ਜੀ ਦੀ ਨੌਕਰੀ ਦੀ ਪ੍ਰਪੋਜ਼ਲ ਬਣਾ ਤੀ। ਇਸ ਕਰਕੇ ਅਸੀਂ ਹੁਣ ਆਪਣੇ ਸ਼ਹੀਦ ਦਾ ਆਪਣੀ ਜਥੇਬੰਦੀ ਦੇ ਰਵਾਇਤਾਂ ਅਨੁਸਾਰ ਸੰਸਕਾਰ ਕਰਨ ਜਾ ਰਹੇ ਹਾਂ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ
ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।